चलो चैप्टर का शॉर्ट नेम है एसी प्रोपेलर फुल नेम भी था अल्टरनेटिव गन डायरेक्शन चेंज हो गया इंक्रीज होया फिर डिक्रीज होया पूरा एक वन साइकिल होता है ठीक है तो यदि ये मैथमेटिकल इक्वेशन लिखनी हो रही है v इक्वल टू i नॉट sin ओमेगा t यदि ओमेगा t की वैल्यू थीटा दी गई होती है क्योंकि हमें पता है थीटा होता ओमेगा होता है एंगुलर वेलोसिटी इस चैप्टर के वैसे अपन एडा ओमेगा का प्लस में चलो अपन एंगुलर वेलोसिटी कहते थे इसलिए प्रत्येक भाई टर्म यूज करेंगे एंगुलर फ्रीक्वेंसी को ना ओमेगा की बोला गया एंगुलर फ्रीक्वेंसी ते वैसे पर मैथ में sin थीटा पर देने पर थीटा की वैल्यू तो बनाई जाती है की हो जाती है ओमेगा t पर प्रॉपर्ली ओमेगा t को कंबाइनली की बोला करा गया नु बोलते हैं फेस ए फेस बोला गया मैं चैप्टर से नु ओमेगा t की कंबाइन वैल्यू ते i नॉट नु की बोला जाता पीक वैल्यू और मैक्सिमम वैल्यू करंट की मैक्सिमम वैल्यू ग्राफिकली तो दिखाणी है केडी वैल्यू है आ भाई ਜਿਹੜੀ ਕਰੰਟ ਦੀ ਮੈਕਸਿਮਮ ਵੈਲਿਊ ਆ ਉਹਨੂੰ ਆਪਾਂ ਪੀਕ ਵੈਲਿਊ ਬੋਲਦੇ ਨੇ ਤੇ ਇਸ ਕਰੰਟ ਦੀ ਵੈਲਿਊ ਕੀ ਬੋਲਦੇ ਆਪਾਂ ਇਹ ਇਨਸਟੈਂਟੇਨੀਅਸ ਵੈਲਿਊ ਆ ਇਨਸਟੈਂਟੇਨੀਅਸ ਦਾ ਮਤਲਬ ਐਨੀ ਟਾਈਮ ਤੇ ਆ ਜੋ ਕਰੰਟ ਕੰਟੀਨਿਊਲੀ ਕੀ ਆ ਰਿਹਾ ਦੀ ਡਾਇਰੈਕਸ਼ਨ ਨੂੰ ਮੈਗਨੀਟਿਊਡ ਵੀ ਚੇਂਜ ਕਰ ਰਿਹਾ ਤੇ ਆਪਣਾ ਹਾਫ ਸਾਈਕਲ ਬਾਅਦ ਡਾਇਰੈਕਸ਼ਨ ਵੀ ਕੀ ਆ ਰਿਹਾ ਆਪਣੀ चेंज कर दे ठीक है तो एनी टाइम पे जो भी करंट दी वैल्यू देखो इथे कट आ फिर बढ़ गई फिर और बढ़ गई फिर मैक्सिमम पे पहुंच रही है फिर कट रही है तो इस जेडी करंट दी वेरिएबल वैल्यू आ एट एनी टाइम दे नु की बोल देने पा इंस्टेंटेनियस वैल्यू तो तीनों चीजें दिमाग में एक ही है एनी टाइम दी वैल्यू प्रॉपर्ली नाम की है इंस्टेंटेनियस वैल्यू आई नॉट इज द पीक वैल्यू साइन थीटा दा हैगा ए दी वेरिएशन शो करदा पे ਜਿਸ ਤਰ੍ਹਾਂ ਬਦਲਦੀ ਪਈ ਤੇ ਵੇਗਾ ਟੀ ਕੀ ਹੈ ਦਾ ਫੇਸ ਜਿਵੇਂ ਇੱਥੇ 0 ਡਿਗਰੀ ਫੇਸ ਹੈ ਜੇ ਫੇਸ ਦੇ ਅਕੋਰਡਿੰਗ ਲਿਖਣਾ ਹੋਵੇ ਆ ਫੇਸ ਇਹਦਾ ਹੋਏਗਾ ਪਾਈ ਬਾਈ 2 ਦੈਨ ਪਾਈ 3 ਪਾਈ ਬਾਈ 2 ਤੇ 2 ਪਾਈ ਪੂਰਾ 2 ਪਾਈ ਦੇ ਫੇਸ 'ਚ ਇੱਕ ਸਾਈਕਲ ਕੰਪਲੀਟ ਕਰ ਲੈਂਦਾ ਆਪਦਾ ਇਹਦਾ ਕਰੰਟ ਜੇ ਆਪਾਂ ਟਾਈਮ ਦੇ ਅਕੋਰਡਿੰਗ ਲਿਖਣਾ ਹੋਵੇ ਟਾਈਮ ਦੇ ਅਕੋਰਡਿੰਗ ਕੀ ਲਿਖਾਂਗੇ ਪੂਰੇ ਦਾ ਟਾਈਮ ਹੁੰਦਾ ਟਾਈਮ ਡੇਟ ਬੋਲਦੇ ਨੂੰ ਆਪਾਂ ਵੱਡੀ ਡੀ ਲਿਖ ਦਿੰਦੇ ਆ ਆ ਟਾਈਮ ਕਿੰਨਾ ਹੋਏਗਾ t/4 ਹਾਫ ਟਾਈਮ t/2 ਇਹ t 3t/4 ਤੇ ਪੂਰਾ ਟਾਈਮ t ਆ ਠੀਕ ਹੈ ਇਸ ਤਰ੍ਹਾਂ ਨੂੰ ਆਪਾਂ ਵੇਰੀਏਸ਼ਨ ਨੂੰ ਸ਼ੋਅ ਕਰਨਾ ਵਾ ਅਲਟਰਨੇਟਿਵ ਕਰੰਟ ਦੀ ਸਿਮਿਲਰਲੀ ਵੋਲਟੇਜ ਜਿਹੜੀ ਉਹਦੀ ਵੇਰੀਏਸ਼ਨ ਨੂੰ ਵੀ ਸ਼ੋਅ ਕਰਦੇ ਆ ਸੇਮ ਜਿਹੜੀ AC ਵੋਲਟੇਜ ਹੋਏਗੀ ਵੇਰੀਏਬਲ ਵੋਲਟੇਜ ਹੋਏਗੀ ਉਹਦੇ ਚ ਵੀ ਆਈ ਗ੍ਰਾਫ ਹੈ ਇੱਕ ਸਾਈਡ ਨੂੰ v ਇੱਕ ਸਾਈਡ ਨੂੰ t ਵੀ ਲਿਖ ਸਕਦੇ ਆ ਜਾਂ ਇਹਨੂੰ ਫੇਸ ਲਿਖਣਾ ਹੋਵੇ ਤਾਂ ਮੈਗਾ t ਲਿਖ ਦਿੰਦੇ ਆ ਅਗਰ ਤੁਹਾਨੂੰ ਗ੍ਰਾਫ ਕਰ ਦਈਏ ਪੇਪਰ ਚ ਆਏਗਾ ਤਾਂ ਇਸ ਤਰ੍ਹਾਂ ਵੀ ਆ ਸਕਦਾ ਕਿ ਟਾਈਮ ਕਰੰਟ ਦੀ ਵੇਰੀਏਸ਼ਨ ਵਿਦ ਰਿਸਪੈਕਟ ਟੂ ਟਾਈਮ ਸ਼ੋ ਕਰੋ ਜਾਂ ਗ੍ਰਾਫਿਕਲੀ ਰਿਪਰੈਜ਼ੈਂਟ ਕਰੋ ਜਾਂ ਕਰੰਟ ਦੀ ਵੇਰੀਏਸ਼ਨ ਵਰਸਸ ਜਾਂ ਵਿਦ ਰਿਸਪੈਕਟ ਟੂ ਫੇਸ ਦੇ ਅਕੋਰਡਿੰਗ ਸ਼ੋ ਕਰੋ ਤਾਂ ਗ੍ਰਾਫ ਆਹੀ ਬਣੇਗਾ ਦੋਵਾਂ ਦੇ ਵਿੱਚ ਟਾਈਮ ਵੀ ਲੈ ਸਕਦੇ ਆ ਐਕਸਿਸ ਦੇ ਉੱਪਰ ਫੇਸ ਵੀ ਲੈ ਸਕਦੇ ਆ ਮੈਗਾ t ਦੇ ਵਿੱਚ ਆ ਧਿਆਨ ਰੱਖੀ ਜੇ ਟਾਈਮ ਦੇ ਅਕੋਰਡਿੰਗ ਆਇਆ ਨਾ ਉੱਪਰਲੀ ਵੈਲਿਊ ਸ਼ੋ ਕਰਦੇ ਗ੍ਰਾਫ 'ਚ ਜੇ ਫੇਸ ਦੇ ਵਿਦ ਰਿਸਪੈਕਟ ਟੂ ਗ੍ਰਾਫ ਆਏਗਾ ਤਾਂ ਨੀਚੇ ਵਾਲੀ ਵੈਲਿਊ ਸ਼ੋ ਹੋਏਗੀ ਠੀਕ ਹੈ ਹੁਣ ਇਹਦਾ ਅਗਲਾ ਪਾਰਟ ਆਪਣੇ ਕੋਲੇ ਇਸ ਪੂਰੇ ਚੈਪਟਰ ਨੂੰ ਨਾ ਆਪਾਂ ਛੋਟੇ ਛੋਟੇ ਚਾਰ ਜਾਂ ਪੰਜ ਹਿੱਸੇ 'ਚ ਵੰਡ ਸਕਦੇ ਹਾਂ ਦੇਖੋ ਤਾਂ ਜੇ ਮੈਂ ਪੂਰੇ ਚੈਪਟਰ ਨੂੰ ਚਾਰ ਜਾਂ ਪੰਜ ਹਿੱਸੇ 'ਚ ਵੰਡਣਾ ਹੋਵੇ ਤਾਂ ਪਹਿਲਾ ਜਿਹੜਾ ਪਾਰਟ ਆ ਉਹ ਕੀ ਆਪਣੇ ਕੋਲੇ ਉਹ ਹੈਗਾ ਕਰੰਟ ਦੀ ਆਰਐਮਐਸ ਵੈਲਿਊ ਦਾ ਆਰਐਮਐਸ ਵੈਲਿਊ ਜਾਂ ਐਵਰੇਜ ਵੈਲਿਊ ਬਾਰੇ ਕੁਐਸਚਨਸ ਆਉਂਦੇ ਨੇ ਥੋੜੇ ਕਰੰਟ ਦੀ ਆਰਐਮਐਸ ਵੈਲਿਊ ਜਾਂ ਐਵਰੇਜ ਵੈਲਿਊ ਅਗਲਾ ਜਿਹੜਾ ਪਾਰਟ ਆ ਉਹ ਆਪਣੇ ਕੋਲੇ ਕੀ ਆ
करंट ते पोटेंशियल डिफरेंस दा रेशियो देख रहे हैं अपन ऑन रजिस्टर तीन डिवाइस अपन पढ़ांगे चैप्टर दे विच रजिस्टर इंडक्टर ते कैपेसिटर ते इस पंच अपन की समझांगे कि करंट ते वोल्टेज अगर अपन अप्लाई करते हैं अल्टरनेटिंग करंट अप्लाई करते हैं डीसी करंट अपन अप्लाई कीता वो पहला चैप्टर च मैं पढ़या मैं इंडक्शन वाले च उदों या पहला लेच ਹੁਣ ਆਪਾਂ ਕੀ ਕਰਨਾ ਅਲਟਰਨੇਟਿੰਗ ਕਰੰਟ ਅਪਲਾਈ ਕਰਨਾ ਕਿਹਦੇ ਵਿੱਚ ਰੈਜ਼ਿਸਟਰ ਦੇ ਵਿੱਚ ਇੰਡਕਟਰ ਵਿੱਚ ਤੇ ਕੈਪੈਸਿਟਰ ਦੇ ਵਿੱਚ ਠੀਕ ਹੈ ਅਗਲਾ ਪਾਰਟ ਨੈਕਸਟ ਪਾਰਟ ਇੱਕ ਟੌਪਿਕ ਦਾ ਹੈਗਾ ਉਹਨਾਂ ਕੋਲ ਕੀ ਆ ਸੀਰੀਜ਼ ਐਲਸੀ ਆਰ ਸਰਕਟ ਸੀਰੀਜ਼ ਐਲਸੀ ਆਰ ਸਰਕਟ ਆ ਠੀਕ ਹੈ ਤਾਂ ਸੀਰੀਜ਼ ਐਲਸੀ ਆਰ ਸਰਕਟ ਦਾ ਸਬ ਟੌਪਿਕ ਆ ਵੀ ਆਇਆ ਨਾ ਅੱਗੇ ਅੱਗੇ ਡਿਸਕਸ ਕਰਾਂਗੇ ਆਪਾਂ ਇਹ ਟੌਪਿਕ ਤੇ ਇੱਕ ਟੌਪਿਕ ਆਪਣੇ ਕੋਲ ਆਇਆ ਦਾ ਪਾਵਰ ਵਾਲਾ सारे सर्किट दी पावर ऑफ एलआर सर्किट आरसी सर्किट या एलसीआर सर्किट ता सारी चीजें दे चले ते लास्ट टॉपिक है चैप्टर दा ट्रांसफार्मर ये सारे अपन ओवरव्यू लवांगे सारे टॉपिक्स दा ते जे अपन सबसे इंपॉर्टेंट टॉपिक दा सुनावे चैप्टर दा सबसे की है सीरीज एलसीआर सर्किट सबसे ज्यादा जेड़ा पेपर च आऊगा अपन सीरीज एलसीआर सर्किट बारे आऊगा ਉਸ ਤੋਂ ਦੋ ਨੰਬਰ ਦੇ ਆਪਾਂ ਆ ਸਕਦਾ ਵਾ ਪਾਵਰ ਦਾ ਟੌਪਿਕ ਇਹਦੇ ਬਾਰੇ ਪੁੱਛਿਆ ਜਾ ਸਕਦਾ ਤੀਜਾ ਟਰਾਂਸਫਾਰਮਰ ਇਹ ਵਿੱਚ ਵੀ ਤੁਹਾਨੂੰ ਕੁਐਸਚਨ ਪੁੱਛ ਸਕਦੇ ਪਰ ਮੋਸਟਲੀ ਇਹ ਵਿੱਚ ਕੁਐਸਚਨ ਤੁਹਾਨੂੰ 100% ਆਉਣਾ ਹੀ ਆਉਣਾ ਹੈ ਟੌਪਿਕ ਦੇ ਵਿੱਚ ਇਹਦੇ ਵਿੱਚ ਨਾ ਕੁਆਲਿਟੀ ਫੈਕਟਰ ਰੈਜ਼ੋਨੈਂਸੀ ਵਗੈਰਾ ਟੌਪਿਕ ਆ ਜਾਂਦੇ ਆ ਐਲਸੀਆਰ ਸਰਕਟ ਦੇ ਵਿੱਚ ਤਾਂ 100% ਤੁਹਾਨੂੰ ਕੁਐਸਚਨ ਇਹ ਚ ਆਉਣਾ ਹੀ ਆਉਣਾ ਪਾਵਰ ਜਾਂ ਐਲਸੀਆਰ ਸਰਕਟ ਕਿਉਂ ਪਾਵਰ ਵੀ ਨਾ ਫੇਵਰੇਟ ਟੌਪਿਕ ਹੀ ਹੈ ਵੈਸੇ ਉਸ ਤੋਂ ਬਾਅਦ ਤੁਹਾਨੂੰ ਚੌਥੇ ਨੰਬਰ ਦੇ ਟੌਪਿਕ ਦਾ ਨਾਲ ਆਪਾਂ ਪਰ ਇਹ ਟੌਪਿਕ ਐਕਚੁਅਲੀ ਤੋਂ ਇਹ ਆਉਂਦਾ ਵੀ ਨਹੀਂ ਆਉਣਾ ਕਿਉਂਕਿ ਇਹਨਾਂ ਦੋਨੋਂ ਟੌਪਿਕ ਦੇ ਬੇਸਿਕ ਆਈਡੀ ਉਹ ਇਹਨਾਂ ਤਿੰਨਾਂ ਯੂਜ਼ ਹੋਣੇ ਤੁਸੀਂ ਇਹ ਕਹੋਗੇ ਆਹ ਦੋ ਚਾਰ ਟੌਪਿਕ ਆਪਾਂ ਛੱਡ ਦਿੰਦੇ ਆ ਕੱਲ ਇਹੋ ਦੋ ਕਰ ਲਈਏ ਕਿਉਂਕਿ ਅਗਰ ਇਹਨਾਂ ਦੋਨੋਂ ਟੌਪਿਕ ਦੇ ਤੁਹਾਨੂੰ ਬੇਸਿਕਸ ਆ ਉਹ ਵਰਤੇ ਜਾਣੇ ਇਹਨਾਂ ਦੋਨੋਂ ਟੌਪਿਕ ਦੇ ਵਿੱਚ ਠੀਕ ਹੈ ਤਾਂ ਆ ਇੱਕ ਸਾਲ ਦੀ ਆਪਣੀ ਰਿਕੁਆਇਰਮੈਂਟ ਆ ਇੱਕ ਸਾਲ ਦਾ ਆਪਾਂ ਇਹ ਬੇਸਿਕਸ ਆ ਚੈਪਟਰ ਦੇ ਦੋਨੋਂ ਟੌਪਿਕ ਠੀਕ ਹੈ ਪੇਪਰ ਸੋ ਸਕਦਾ ਇਹਨਾਂ ਟੌਪਿਕ ਚ ਬੜਾ ਨਾ ਪੁੱਛਿਆ ਜਾਵੇ ਆਪਾਂ ਨੂੰ ਪਰ ਅਗਰ ਆਪਾਂ ਨੂੰ ਦੋਨੋਂ ਟੌਪਿਕ ਚੈਪਟਰ ਨਹੀਂ ਹੋ ਟੌਪਿਕ ਆਉਂਦੇ ਹੋਣਗੇ ਤਾਂ ਆਪਾਂ ਨੂੰ ਨਹੀਂ ਪਤਾ ਲੱਗਣਾ ਕਿ ਆਪਾਂ ਉਹਦੇ ਵਿੱਚ ਕੀ ਕਰਦੇ ਆ ਤੇ ਜਦੋਂ ਪ੍ਰਪੇਅਰ ਕਰੋਗੇ ਚੈਪਟਰ ਨੂੰ ਤਾਂ ਆ ਵੀ ਦੋਨੋਂ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ ਬਹੁਤ ਤਾਂ 1 by 1 ਆਪਾਂ ਕਰਦੇ ਹਾਂ ਸਾਰੇ ਟੌਪਿਕ ਉਹਨੇ ਤਾਂ ਪਹਿਲਾਂ ਆਰਮਸ ਵੈਲਿਊ ਬਾਰੇ ਆਪਾਂ ਪੜਾਂਗੇ ਕੀ ਹੁੰਦੀ ਹੈ ਦੋ ਵੈਲਿਊ ਨੇ ਇੱਕ ਆਰਮਸ ਵੈਲਿਊ ਜਿਹਨੂੰ ਰੂਟ ਮੀਨ ਸਕੇਅਰ ਵੈਲਿਊ ਬੋਲਦੇ ਆਪਾਂ ਇੱਕ ਉਹਦੀ ਐਵਰੇਜ ਵੈਲਿਊ ਕਾਹਦੀਆਂ ਕਰੰਟ ਤੇ ਵੋਲਟੇਜ ਦੋਵਾਂ ਦੀਆਂ ਦੇਖੋ ਆਪਾਂ ਗ੍ਰਾਫ ਇਸ ਨੂੰ ਦੁਆਰਾ ਵੇਖ ਲਵਾਂਗੇ ਤਾਂ ਆਪਾਂ ਕੀ ਅਸੀਂ ਵੀ ਜਿਹੜਾ ਗ੍ਰਾਫ ਆ ਉਹ ਕੀ ਆ ਜਾਂ ਵੋਲਟੇਜ ਵਾਲੇ ਜਾਂ ਕਰੰਟ ਵਾਲੇ ਦੋਨੋਂ ਚੀਜ਼ਾਂ ਕਿਸੇ ਮਰਜ਼ੀ ਨੂੰ ਕਿਹਦੇ ਚ ਕੀ ਹੈ ਵੇਰੀਏਬਲਸ ਵੈਲਿਊ ਆ ਵੋਲਟੇਜ ਦੀ ਵੈਲਿਊ ਲਗਾਤਾਰ ਕੀ ਆ ਰਹੀ ਆ ਵੇਰੀ ਕਰ ਰਹੀ ਆ ਕਹਿੰਦੇ ਜੇ ਭਾਈ ਇਹ ਨਹੀਂ ਵੇਰੀਏਬਲ ਵੋਲਟੇਜ ਆ ਕਿਸੇ ਡਿਵਾਈਸ ਨੂੰ ਅਪਲਾਈ ਕੀਤਾ ਆਪਾਂ ਕਿਸੇ ਬਲਬ ਨੂੰ ਜਾਂ ਕਿਸੇ ਇੰਡਕਟਰ ਨੂੰ ਆਪਾਂ ਸਪਲਾਈ ਦਿੱਤੀ ਤਾਂ ਉਸ ਸਪਲਾਈ ਦੇਣ ਤੋਂ ਬਾਅਦ ਚਲੋ ਇੱਕ ਐਗਜ਼ਾਮਪਲ ਲਈਏ ਮੰਨ ਲਓ ਕਰੰਟ ਠੀਕ ਹੈ ਹੁਣ ਕਰੰਟ ਦੀ ਵੇਰੀਏਸ਼ਨ ਇੱਕ ਹੀ ਤਕੀ ਹੈ ਮੰਨ ਲਓ ਇੱਥੇ 0 ਕਰੰਟ ਆ ਤੇ ਮੈਕਸਿਮਮ ਕਰੰਟ ਕਿੰਨਾ ਮੰਨ ਲਓ ਸਰਕਟ ਜਿਹੜਾ ਚੱਲ ਰਿਹਾ ਉਹ 10 ਐਂਪੀਅਰ ਐਗਜ਼ਾਮਪਲ ਤੇ ਇਹਦੇ ਵਾਲੇ ਦਾ ਡਿਵਾਈਸ ਨੂੰ ਕਰੰਟ ਕਿਸ ਤਰ੍ਹਾਂ ਲਵੇ ਆ 0 ਤੋਂ 10 ਤੱਕ ਬਦਲ ਕੇ ਮੇਰੇ ਲਗਾਤਾਰ ਕੰਟੀਨਿਊ ਮਿਲ ਰਿਹਾ 0 ਵੀ ਮਿਲ ਰਿਹਾ 0 ਤੋਂ ਇਨਕਰੀਜ਼ ਹੁੰਦਾ ਹੁੰਦਾ 10 ਤੱਕ ਹੀ ਜਾਂਦਾ ਫਿਰ ਰਿਡਿਊਸ ਹੋ ਕੇ ਫਿਰ 0 ਤੋਂ ਆਉਂਦਾ ਫਿਰ ਡਾਇਰੈਕਸ਼ਨ ਵੀ ਚੇਂਜ ਕਰ ਰਿਹਾ ਤਾਂ ਇਹਦਾ ਮਤਲਬ ਫਿਰ ਆਪਾਂ ਨੂੰ ਕੀ ਮਤਲਬ ਕੋਈ ਡਿਵਾਈਸ ਨੂੰ ਐਕਚੁਅਲ ਕਰੰਟ ਮਿਲਿਆ ਕਿੰਨਾ ਕੀ ਬੋਲਾਂਗੇ ਆਪਾਂ ਤਾਂ ਉਹਦੇ ਚ ਇੱਕ ਡੈਫੀਨੇਸ਼ਨ ਹੈ ਜਿਹਨੂੰ ਸਿੰਪਲੀਫਾਈ ਸਮਝਣ ਲਈ ਕਹਿੰਦੇ ਇੱਥੇ ਇੱਕ ਟਰਮ ਆਉਂਦੀ ਹੈ ਆਰਮਸ ਵੈਲਿਊ ਜਿਹਨੂੰ ਉਹਦੇ ਆਪਾਂ ਰੂਟ ਮੀਨ ਸਕੇਅਰ ਵੈਲਿਊ ਮੀਨ ਦਾ ਮਤਲਬ ਐਵਰੇਜ ਠੀਕ ਹੈ ਇਹ ਕੀ ਹੈ ਕਰੰਟ ਦੀ ਐਵਰੇਜ ਵੈਲਿਊ ਨੂੰ ਰਿਪਰੈਜ਼ੈਂਟ ਕਰਦਾ ਕਿ ਐਕਚੁਅਲੀ ਜੇ ਕਿ ਜ਼ਿਆਦਾ ਸਹੀ ਜ਼ਿਆਦਾ ਨਾਮ ਵਧੀਆ ਜਿਹੜਾ ਆਪਾਂ ਯੂਜ਼ ਕਰਾਂਗੇ ਉਹ ਹੈਗਾ ਅਫੈਕਟਿਵ ਵੈਲਿਊ ਅਫੈਕਟਿਵ ਵੈਲਿਊ ਬੋਲਦੇ ਆ ਨਾਮ ਵੀ ਪਤਾ ਲੱਗ ਗਿਆ ਅਫੈਕਟਿਵ ਵੈਲਿਊ ਤੋਂ ਕਿ ਇਹ ਕਿਹੜੀ ਵੈਲਿਊ ਆ ਜੋ ਅਫੈਕਟ ਕਰ ਰਹੀ ਹੈ ਜਿਵੇਂ ਮੰਨ ਲਓ ਇੱਕ ਪੱਖਾ ਇੱਕ ਫੈਨ ਆ ਹੁਣ ਉਹ ਆਪਾਂ 0 ਤੋਂ 10 ਤੱਕ ਵੇਰੀਏਸ਼ਨ ਦਾ ਕਰੰਟ ਦਿੱਤਾ ਤਾਂ ਜਿਹੜਾ ਪੱਖੇ ਨੂੰ ਕਰੰਟ ਚਲਾ ਰਿਹਾ ਜਿਹੜਾ ਅਫੈਕਟ ਪਾ ਰਿਹਾ ਉਹ ਕਿੰਨੇ ਐਂਪੀਅਰ ਦਾ ਹੋਏਗਾ ਉਹ ਆਪਾਂ ਦੇਖਣਾ ਇਹ 5 ਐਂਪੀਅਰ ਹੋਏਗਾ ਜਾਂ 7 ਐਂਪੀਅਰ ਹੋਏਗਾ ਜਾਂ 8 ਐਂਪੀਅਰ ਹੋਏਗਾ ਜਾਂ 10 ਐਂਪੀਅਰ ਹੋਏਗਾ ਕਿੰਨਾ ਕਰੰਟ ਹੋਏਗਾ ਤਾਂ ਉਸ ਚੀਜ਼ ਨੂੰ ਸਮਝਣ ਲਈ ਆਪਾਂ ਇੱਕ ਡੈਫੀਨੇਸ਼ਨ ਦਿੰਦੇ ਹਾਂ ਇੱਥੇ
डेफिनेशन बोलते रूट मीन वैल्यू होती ही है, मैं बोल देता थोड़े नोट्स लिखी हुई है तो समझ लो। तो रूट मीन वैल्यू किनू बोलया जाता करंट दी, कहते इट रिप्रेजेंट द दैट वैल्यू ऑफ डीसी करंट, इट ई रिप्रेजेंट करती है दैट वैल्यू ऑफ डीसी करंट, ए डीसी करंट दी वो वैल्यू नहीं रिप्रेजेंट कर रही है व्हिच विल अफेक्ट द प्रोड्यूस द सेम अमाउंट ऑफ हीट जेडी एसी करंट ने हीट प्रोड्यूस की है उन्हें ही हीट प्रोड्यूस कर ली है अपन डीसी करंट चलाना पै जरा सेम टाइम च सेम सर्किट के विच। ठीक है जिवें एग्जांपल आप ले सकते हैं कि मान लो आप जो फैन की गल कर रहे थे तो जीरो तो चलो फैन के बल्ब है एक बार हीटिंग का फैक्टर मान लो एक बल्ब है हीटर है तो हीटर को आप जीरो तो 10 एम्पीयर की वेरिएशन का एसी करंट देता। ठीक है तो उन्होंने आप कुछ टाइम वास्ते चलाया लेट कर लो टी टाइम लिए उन्होंने चलाया तो उन्हें जिनी हीट प्रोड्यूस की वह नोट डाउन कर ली जिनी उन्हें हीट प्रोड्यूस की वह नोट कर ली। ठीक है नेक्स्ट टाइम आप इसे हीटर को आप चलाया होना डीसी सर्किट के उपर डीसी करंट दिता तो हम सेम अमाउंट ऑफ हीट प्रोड्यूस करने लिए जिनी हीट ने प्रोड्यूस की थी एसी ने हीट प्रोड्यूस की थी उन्नी हीट अपन डीसी करंट च प्रोड्यूस करनी है तो जिन्ना मैं करंट चलाना पाया डीसी का उन्नी हीट प्रोड्यूस करने लिए उस करंट की वैल्यू की बोलोंगे एसी की आरएमएस वैल्यू बोला जो मान लो एग्जाम्पल तौर पर जीरो तो टेन तक करंट दिता उन्होंने। ठीक है वेरिएबल करंट आ मिले जीरो तो टेन तक टी टेन चो मान लो हंड्रेड जाऊ की हीट प्रोड्यूस करती एग्जाम्पल तो इस हंड्रेड जाऊ की हीट प्रोड्यूस करने लिए मैं डीसी करंट मान लो कि चलाना पाया डीसी करंट मैं एट एम्पीयर चलाना पाया जा ज्यादा सही वैल्यू वैसे सैवन आती थी तो डीसी करंट चलाने मैं कि करंट चलाना पाया सैवन एम्पीयर तो सैवन एम्पीयर की है इस जीरो तो टेन वाले करंट की है आरएमएस वैल्यू जब रूट मीन स्केयर वैल्यू होती है तो डेफिनेशन क्लियर क्वेश्चन के पेपर से डेफिनेशन भी आ सकती है तो डेरिवेशन समझने लिए कि तो डेफिनेशन समझ लिए वही आप सर्किट करा तो मान लो ये भी अपलाइड वोल्टेज है उन्होंने लिख देते हैं वी नॉट साइन ओमेगा टी तो करंट में लिखा के आई नॉट साइन ओमेगा टी तो मान लो कि आप बल्ब लिया उन्होंने भाई करंट दिता आई नॉट साइन ओमेगा टी अगर तो आप आरएमएस वैल्यू कढ़नी है तो की करेंगे आप हीट प्रोड्यूस कर देंगे एसी सर्किट जी हुई है तो हीट प्रोड्यूस का फॉर्मूला क्या है अगले तीन फॉर्मूले आप पढ़ देंगे सेकेंड आई स्केयर आर टी वी स्केयर ओवर आर इंटू टी वी आई टी पर आप यूज कर लेंगे आई स्केयर आर टी अगर तो ये अकॉर्डिंग की होगा वैसे तो सौखा मैं लगता वी वाले भी यूज हो सकता वी स्केयर ओवर आर टी अगर तो स्केयर दो चो यहाँ जो मर्जी कर सकते तो आप स्मॉल अमाउंट ऑफ हीट प्रोड्यूस करेंगे पहला क्यों क्योंकि यहाँ करंट वेरिएबल है जो कोई वेरिएबल क्वांटिटी हो डायरेक्ट कन्वर्शन नहीं कर सकते इंटीग्रेशन मेथड होना पैदा तो इतने भी आप कहेंगे स्मॉल अमाउंट ऑफ हीट बढ़ाने लिए करंट इंटू जो सर्किट आप लिया रजिस्टेंस स्मॉल ऑफ टाइम डी टी जो आप टोटली हीट करनी है दोनों साइड की करेंगे इंटीग्रेशन टाइम कि लेना एक साइकिल का एक साइकिल का टाइम आप करते हैं टी तो जीरो तो टी तक। ठीक है कांस्टेंट का कॉमन आउट कर लेंगे आई की वैल्यू की भर दो हां मैं तो मैथ में बहुत सिंपल लगूए क्योंकि मैथ ਦੇ ਚ ਆਪਾਂ ਇੰਟੀਗ੍ਰੇਸ਼ਨ ਕਰਦੇ ਆ ਜੀ i into r into dt ਤੇ ਲਿਮਿਟ ਫਰੋਮ 0 ਟੂ t ਤਾਂ ਲਿਮਿਟ ਸੋਲਵ ਕਰ ਲਈ ਕਾਮਨ ਚੀਜ਼ ਕਿਹੜੀ ਕਰਨੀ ਇੰਟੀਗ੍ਰੇਸ਼ਨ ਦਾ i ਨਾਟ ਸਕੁਅਰ i ਨਾਟ ਇਹਦੀ ਮੈਕਸਿਮਮ ਵੈਲਿਊ ਹੈ ਕਾਂਸਟੈਂਟ ਹੈ ਜੀ r ਕਾਮਨ ਆਊਟ ਹੋ ਜਾਏਗਾ अंदर की रहेगा साइन स्क्वायर की इंटीग्रेशन तो मैथ तो बहुत बार की थी इंटीग्रेशन है साइन स्क्वायर की तो ही अब हम करनी है बस बाय वाले को थोड़ा ध्यान वाली चीज को देख लो आई नॉट द स्क्वायर इनटू आर ये साइन की इंटीग्रेशन स्क्वायर की नहीं डायरेक्टली होती साइन की कले की इंटीग्रेशन अपन को पता नेगेटिव कॉस होती है पर स्क्वायर की इंटीग्रेशन नहीं हो सकती थी उधर ही अपन फार्मूला बनता है ट्रिग्नोमेट्री का इनो 1 माइनस cos 2 थीटा लिख रहे हैं ओवर टू
ਇਹ ਸਾਈਨਸ ਕੇ ਥੀਟਾ ਦਾ ਫਾਰਮੂਲਾ ਹੁੰਦਾ ਹੈ ਤੇ ਇਹਦੀ ਵਾਲੀ ਅਪਲਾਈ ਕਰ ਦੋ ਲਿਮਿਟ 0 ਤੋਂ t 2 ਵੇਅਰ ਉਹ ਕਾਮਨ ਆਊਟ ਹੋ ਰਿਹਾ ਨੀਚੇ I not square r over 2 ਇਹਦੀ ਇੰਟੀਗ੍ਰੇਸ਼ਨ ਹੋ ਸਕਦੀ ਹੁਣ 1 ਦੀ ਇੰਟੀਗ੍ਰੇਸ਼ਨ ਕੀ ਹੋਊਗੀ ਵਿਦ ਰਿਸਪੈਕਟ ਟੂ t ਦੇ ਕਰਦੇ ਆਪਾਂ ਤਾਂ t ਆ ਜੇ ਮਾਈਨਸ cos theta derivative ਇੰਟੀਗ੍ਰੇਸ਼ਨ cos ਇੰਟੀਗ੍ਰੇਸ਼ਨ ਹੁੰਦੀ ਆ sin theta ਬਟ theta ਦਾ ਡੈਰੀਵੇਟਿਵ ਓਵਰ ਯੂਜ਼ ਹੁੰਦਾ ਡੈਰੀਵੇਟਿਵ ਕੀ ਲੱਗੂ 2 theta ਦਾ 2 ਓਮੇਗਾ t ਦਾ 2 ਓਮੇਗਾ ਤੇ ਲਿਮਿਟ ਇੰਟੀਗ੍ਰੇਸ਼ਨ ਆਪਾਂ ਕਰਦੀ ਆ ਲਿਮਿਟ 0 ਤੋਂ ਠੀਕ ਹੈ ਬਸ ਆ ਲਿਮਿਟ ਭਰਦੀ ਆ ਜਿਵੇਂ ਨਾਰਮਲੀ ਆਪਾਂ ਪੁੱਟ ਕਰਦੇ ਹੁੰਦੇ ਤਾਂ I ਨਾਟ ਸਕੁਅਰ ਇਨਟੂ r ਬ੍ਰੈਕਟ ਸਟਾਰਟ ਕਰ ਲਓ t ਦੀ ਲਿਮਿਟ ਕਰ ਦੋ ਪਹਿਲਾਂ t ਮਾਈਨਸ 0 ਅਪਰ ਲਿਮਿਟ ਮਾਈਨਸ ਲੋਅਰ ਫਿਰ ਮਾਈਨਸ ਦਾ ਸਾਈਨ ਫਿਰ ਸਾਈਨ ਦੀ ਲਿਮਿਟ ਕਰ ਦੋ ਸਾਈਨ ਦੇ ਵਿੱਚ ਕੀ ਭਰਾਂਗੇ ਪਹਿਲਾਂ ਆਪਾਂ t ਦੀ ਜਗ੍ਹਾ ਤੇ t ਓਵਰ 2 ਓਮੇਗਾ ਮਾਈਨਸ 0 ਪੁੱਟ ਕੀਤਾ ਆਪਾਂ t ਦੀ ਜਗ੍ਹਾ ਤੇ ਤਾਂ ਸਾਰਾ ਐਂਗਲ ਕੀ ਹੋ ਗਿਆ 0 ਹੋ ਗਿਆ ਠੀਕ ਹੈ ਤਾਂ ਇੱਥੇ ਥੋੜਾ ਹੁਣ ਧਿਆਨ ਰੱਖਿਓ ਅੱਛਾ ਓਵਰ 2 ਇੱਥੇ ਪਰ t ਮਾਈਨਸ 0 ਦਾ t ਆ ਜਾਏਗਾ ਇੱਥੇ ਕੀ ਆਏਗਾ sin 2 ਓਮੇਗਾ t ਨੂੰ ਅਪਰ ਐਕਸਪੈਂਡ ਕਰੀਏ ਤਾਂ ਓਮੇਗਾ ਦਾ ਫਾਰਮੂਲਾ ਆਪਾਂ ਕੱਲ ਪਰਸੋਂ ਕੀਤਾ ਹੀ ਓਮੇਗਾ ਇਸ 2 ਪਾਈ ਬਾਈ t ਹੁੰਦਾ ਤੇ ਜੇ ਮੈਂ ਇੱਥੇ 2 ਓਮੇਗਾ t ਨੂੰ ਐਕਸਪੈਂਡ ਕਰਾਂ ਕੀ ਬਣ ਜੂਗਾ ਉਹਦੇ ਬਣੀ 2 ਇਨਟੂ ਓਮੇਗਾ ਦੀ ਵੈਲਿਊ ਬਾਈ 2 ਪਾਈ ਬਾਈ t ਪਰ ਇਨਟੂ t ਤਾਂ t ਨਾਲ t ਕੈਨਸਲ ਹੋ ਗਿਆ ਕਿੰਨਾ ਬਣ ਗਿਆ sin 4 ਪਾਈ ਤਾਂ sin ਪਾਈ ਦੇ ਮਲਟੀਪਲ ਦੇ ਉੱਪਰ 0 ਹੁੰਦੀ ਵੈਲਿਊ 0 ਤੇ 0 ਦਾ sin ਪਾਈ ਤੇ ਵੀ 0 2 ਪਾਈ 3 ਪਾਈ 4 ਪਾਈ ਸਾਰੇ ਟਰਮਾਂ ਦੇ ਉੱਪਰ ਐਂਗਲ ਦੇ ਉੱਪਰ 0 ਹੁੰਦਾ ਹੈ ਤੇ ਇੱਥੇ ਮੈਨੂੰ 0 ਭਰਿਆ ਇਹ ਵੀ 0 ਹੋ ਗਿਆ sin 0 ਤੇ 0 ਹੁੰਦਾ ਹੀ ਹੁੰਦਾ ਤਾਂ ਦੋਨੇ ਹੀ 0 ਹੋ ਜਾਣਗੇ ਰਹਿ ਕੀ ਜਾਏਗਾ ਆਪਣੇ ਕੋਲ ਦਾ I not square r into t over r t ਬਚੇਗਾ ਆ 0 ਮਾਈਨਸ 0 0 ਹੋ ਗਿਆ ਤਾਂ ਆਪਾਂ ਹੀਟ ਕੱਢਦੇ ਇਨ ਦਾ ਏਸੀ ਸਰਕਟ ਠੀਕ ਹੈ ਤਾਂ ਇੰਟੀਗ੍ਰੇਸ਼ਨ ਦਾ ਥੋੜਾ ਜਿਹਾ ਕੰਮ ਆਉਂਦਾ ਤਾਂ ਇੱਕ ਵੈਸੇ ਮੈਥ ਨੂੰ ਵਧੀਆ ਤਰੀਕੇ ਨਾਲ ਆਉਂਦਾ ਤਾਂ ਕੋਈ ਬੜਾ ਔਖਾ ਨਹੀਂ ਕੰਮ ਲੱਗਣਾ ਹੈ ਇੰਟੀਗ੍ਰੇਸ਼ਨ ਹੀ ਆਪਾਂ ਕੀਤੀ ਹੈ ਤਾਂ I not square r t by 2 ਆਪਣ ਕੋਲ ਆ ਗਈ ਹੀਟ ਇਨ ਦਾ ਏਸੀ ਸਰਕਟ ਹੁਣ ਕੀ ਕਰਨਾ ਆਪਾਂ ਤਾਂ ਬਗੇ ਮੈਸੇਜ ਕਰ ਲੋਗੇ ਬਟ ਡੀਸੀ ਕਰੰਟ ਦਿੱਤਾ ਉਹਨੇ ਨੂੰ ਤਾਂ ਡੀਸੀ ਦਾ ਫਿਰ ਸੀਡੀ ਕੀ ਹੋਏਗਾ ਕੀ ਹੋਏਗਾ ਹੀਟ ਇਨ ਡੀਸੀ ਸਰਕਟ ਵਈ ਆਈ ਸਕੁਅਰ ਆਰ ਟੀ ਇਹ ਇੰਟੀਗ੍ਰੇਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ ਮਤਲਬ ਕਿਉਂ ਕਿ ਕਰੰਟ ਕੀ ਹੈ ਇਹਦੇ ਵਿੱਚ ਕਾਂਸਟੈਂਟ ਚੱਲ ਰਿਹਾ ਤਾਂ ਇਹ ਸੇ ਕਰੰਟ ਹੀ ਲੱਗਦਾ ਆਈ ਸਕੁਅਰ ਆਰ ਇਨਟੂ ਟਾਈਮ ਆਪਾਂ ਟੀ ਲੈਣਾ ਤੇ ਆਪਾਂ ਡੈਫੀਨੇਸ਼ਨ ਬਣਾਉਗੇ ਤੇ ਲਿਖਿਆ ਹੋਇਆ ਉੱਤੇ ਸੇਮ ਸਰਕਟ ਯੂਜ਼ ਕਰਨਾ ਆਪਾਂ ਮਤਲਬ ਡਿਸਟੈਂਸ ਵੀ ਸੇਮ ਹੋਏਗਾ ਟਾਈਮ ਵੀ ਸੇਮ ਹੋਏਗਾ ਬਸ ਹੁਣ ਜਿਹੜਾ ਆਪਾਂ ਡੈਫੀਨੇਸ਼ਨ ਦੇ ਵਾਪਸ ਆਈਏ ਤਾਂ ਕੀ ਕਿਹਾ ਸੀ ਆਪਾਂ ਜਿੰਨੀ ਹੀਟ ਏਸੀ ਨੇ ਪ੍ਰੋਡਿਊਸ ਕੀਤੀ ਆ ਉਨੀ ਹੀਟ ਡੀਸੀ ਨੂੰ ਪ੍ਰੋਡਿਊਸ ਕਰ ਲਈ ਜੋ ਕਰੰਟ ਹੈ ਉਹਨੂੰ ਚਲਾਉਣਾ ਪਿਆ ਜਿਹੜਾ ਆਹ ਕਰੰਟ ਆ ਇਹ ਕਰੰਟ ਉਹ ਕੀ ਹੋਊਗਾ ਏਸੀ ਦੀ ਆਰਐਮਐਸ ਵੈਲਿਊ ਤਾਂ ਇਸ ਕਰੰਟ ਨੂੰ ਆਪਾਂ ਕੀ ਲਿਖ ਸਕਦੇ ਹਾਂ ਇਹ ਲਿਖ ਸਕਦੇ ਆਰਐਮਐਸ ਵੈਲਿਊ ਆਫ ਏਸੀ ਕਰੰਟ ਤਾਂ ਕਿ ਵੈਦੇ ਪੈਚ ਕੀ ਪਤਾ ਆਰਐਮਐਸ ਤੇ ਜੇ ਆਪਾਂ ਹੀਟ ਜਿਹੜੀ ਕੱਢੀ ਸੀ ਉਹ ਕੱਢੀ ਗਈ ਵੈਲਿਊ ਉਹ ਕਰ ਦਿੱਤੀ ਤਾਂ ਕਿੰਨੀ ਹੀਟ ਪ੍ਰੋਡਿਊਸ ਕੀਤੀ ਸੀ ਆਪਾਂ ਏਸੀ ਦੇ ਵਿੱਚ 19 ਡੀਸੀ ਕਰਨੀ ਆ ਤਾਂ ਵੈਲਿਊ ਬਾਰੇ ਕਰ ਸਕਦੇ ਆ I not square r into t by 2 equal to rms value square rt ਤਾਂ rt ਕੈਨਸਲ ਵਿਦ rt ਤਾਂ ਰਿਲੇਸ਼ਨ ਕੀ ਆ ਗਿਆ ਆਪਣੇ ਕੋਲ ਸਕੁਅਰ ਦੇ ਲੈ ਕੇ ਰੂਟ ਕਰ ਦੋ ਤਾਂ ਫਾਈਨਲ ਰਿਲੇਸ਼ਨ ਆ ਜਾਏਗਾ ਆਪਣੇ ਕੋਲ I not by root 2 equal to RMS value. आप final relation आ गया अपने पहले RMS value of the current. तो कहाँ देख रहा है I not is the peak value. जो भी peak value है कि यहाँ. और उन 2 ना लोग divide कर देना. तो अपने के लिए जो भी RMS value है. ठीक है. हर बात तो ये derivation है. कोई वाली बात नहीं है. पर ये derivation की importance है. ਧਿਆਨ ਦਿਓ ਮੇਰੀ ਗੱਲ ਤੇ ਉਹ ਫਾਰਮਲੀ ਇੰਪੋਰਟੈਂਸ ਉਹ ਤੋਂ 4-5 ਗੁਣਾ ਜ਼ਿਆਦਾ ਵਾ ਮੈਂ ਜਦੋਂ ਤੁਹਾਨੂੰ
ਡੈਰੀਵੇਸ਼ਨ ਆਉਣ ਦੇ ਚਾਂਸ ਆ ਜਾਂ ਆ ਗਈ ਮੰਨ ਲਓ ਜਾਂ ਤੁਹਾਨੂੰ ਜਿੰਨੀ ਆਉਣੀ ਚਾਹੀਦੀ ਆ ਉਹਦੇ ਨਾਲੋਂ ਜ਼ਿਆਦਾ ਛੋਟੀ ਕੀ ਆ ਤੁਹਾਨੂੰ ਵਾਲਾ ਫਾਰਮੂਲਾ ਆਉਣਾ ਤੇ ਉਹਨੂੰ ਵਰਤਣਾ ਆਉਣਾ ਚਾਹੀਦਾ ਠੀਕ ਹੈ ਕਿਉਂਕਿ ਜ਼ਿਆਦਾ ਜਿਹੜੇ ਕੁਸ਼ਚਨ ਥੋੜਾ ਨਮੈਰੀਕਲ ਜਾਂ ਸਹੀ ਜਾਂ ਗਲਤ ਹੋਣਾ ਹੈ ਚੈਪਟਰ ਦੇ ਵਿੱਚੋਂ ਉਹ ਇਸ ਫਾਰਮੂਲੇ ਤੇ ਬਹੁਤ ਡਿਪੈਂਡ ਕਰਦਾ ਤੁਸੀਂ ਆਹ ਫਾਰਮੂਲੇ ਤੇ ਅਪਲਾਈ ਕਰਦੇ ਨਿੱਕੀ ਵੀ ਗਲਤੀ ਕੀਤੀ ਤੁਹਾਡੇ ਤਿੰਨ ਨੰਬਰ ਸਿੱਧੇ ਕੱਟੇ ਜਾਣੇ ਨਮੈਰੀਕਲ ਦੇ ਵਿੱਚ ਤਾਂ ਜ਼ਿਆਦਾ ਧਿਆਨ ਫਾਰਮੂਲੇ ਨੂੰ ਯਾਦ ਕਰਨ ਦੇ ਰਹੋ ਡੈਰੀਵੇਸ਼ਨ ਜੋ ਕਰੋਗੇ ਇਹ ਤਾਂ ਰੱਟਾ ਮਾਰ ਕੇ ਦੋ ਵਾਰੀ ਤਿੰਨ ਵਾਰੀ ਯਾਦ ਕਰਕੇ ਦੇਖੀ ਤੁਸੀਂ ਹੋ ਜਾਣੀ ਯਾਦ ਪਰ ਗਲਤ ਤੁਹਾਡੇ ਹੋਣ ਦੇ ਚਾਂਸ ਉੱਥੇ ਆ ਤਾਂ ਉਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਲਿਓ ਆਈ ਨੋਟ ਬਾਈ ਗੁਰੂ ਨੂੰ ਮੈਂ ਅਪਲਾਈ ਕਰਕੇ ਸਿਖਾਉਣਾ ਤੁਹਾਨੂੰ ਕਿਵੇਂ ਕਰੇ ਜਾਂਦੇ ਹੁਣ ਆਹ ਪਾਠ ਨੂੰ ਬਹੁਤ ਧਿਆਨ ਨਾਲ ਸਮਝਿਓ ਕਿਉਂਕਿ ਜਿਵੇਂ ਡੈਰੀਵੇਸ਼ਨ ਚ ਕੋਈ ਬਾਹਲਾ ਨਹੀਂ ਹੁੰਦਾ ਕਿ ਆਪਾਂ ਇੱਕ ਦੋ ਵਾਰੀ ਤਿੰਨ ਵਾਰੀ ਕਰ ਲਾਂਗੇ ਤਾਂ ਦਿਮਾਗ ਚੜ ਜਾਣੀ ਹੁੰਦੀ ਹੈ ਪਰ ਫਾਰਮੂਲੇ ਨੂੰ ਭੁੱਲਣ ਦੇ ਬਹੁਤ ਚਾਂਸ ਹੁੰਦੇ ਆ ਕਿਉਂਕਿ ਇਹ ਸਿੰਗਲ ਬਦਲਾ ਦੇਖੋ ਤਾਂ ਆਰਐਸ ਵੈਲਿਊ ਨੂੰ ਦੋ ਤਰੀਕਿਆਂ ਨਾਲ ਯਾਦ ਕਰਨਾ ਇੱਕ ਤਾਂ ਆਈ ਨੋਟ ਬਾਈ ਰੂਟ 2 ਇੱਕ ਅਗਰ ਆਪਾਂ ਰੂਟ 2 ਦੀ ਵੈਲਿਊ ਭਰ ਦਈਏ ਰੂਟ 2 ਦੀ ਵੈਲਿਊ ਭਰ ਦਈਏ ਤਾਂ ਇਹ ਵੈਲਿਊ ਬਣ ਜਾਂਦੀ ਹੈ ਪੁਆਇੰਟ ਦੇ ਵਿੱਚ 0.707 ਤੇ ਇਨਟੂ ਆਈ ਨੋਟ ਇਹ ਦੋਨੋਂ ਫਾਰਮੂਲੇ ਇੰਪੋਰਟੈਂਟ ਹੈ ਇੱਕੋ ਚੀਜ਼ ਹੀ ਆ ਪਰ ਵਰਤਣਾ ਅਲੱਗ ਅਲੱਗ ਤਰੀਕੇ ਨਾਲ ਇਹਨਾਂ ਦੇਖੋ ਕਿਵੇਂ ਵਰਤਣਾ ਜੇ ਤੁਹਾਨੂੰ ਕੁਐਸਚਨ ਆਉਂਦਾ ਕਹਿੰਦੇ ਪੇਪਰ 'ਚ ਤੁਹਾਨੂੰ ਕਹਿੰਦੇ ਕਿ ਕੋਈ ਡਿਵਾਈਸ ਵੱਲੋਂ ਬਾਹਰ ਕਰੰਟ ਦਿੱਤਾ ਆਈ ਇਕੁਅਲ ਟੂ 2 sin 100 pi ਪੀ ਆ ਇਸ ਤਰ੍ਹਾਂ ਦੀ ਇਕੁਏਸ਼ਨ ਕਿਉਂ ਹੋਣੀ ਪੇਪਰ 'ਚ ਆਪਾਂ ਠੀਕ ਹੈ ਕਿ ਆ ਕਰੰਟ ਆ ਜਿਹੜਾ ਆਪਾਂ ਅਪਲਾਈ ਕਰ ਰਹੇ ਹਾਂ ਕੀ ਆ 2 sin 100 pi ਪੀ ਤਾਂ ਇਹਨੂੰ ਵੈਸੇ ਸਿੰਗਲ ਨੰਬਰ ਹੈ ਤਾਂ ਇੱਕ ਨੰਬਰ 'ਚ ਹੀ ਆਊਗਾ ਪਰ ਗਾਂ ਇਹਦਾ ਯੂਜ਼ ਹੋਇਆ ਅਗਰ ਗਾਂ ਵਰਤਣਾ ਹੋਇਆ ਤਾਂ ਹੋਰ ਚੀਜ਼ਾਂ ਵੀ ਨਾਲ ਆਉਣਗੀਆਂ ਪਰ ਆਪਣਾ ਮੇਨ ਇੱਥੇ ਮਕਸਦ ਹੈ ਕਰੰਟ ਦੀ ਆਰਐਸ ਵੈਲਿਊ ਨੂੰ ਕੱਢਣਾ ਇਹਨੂੰ ਯੂਜ਼ ਕਰਕੇ ਤੁਸੀਂ ਫਾਰਮੂਲੇ ਨਾਲ ਕੰਪੇਅਰ ਕਰੋ ਕੀ ਤਾਂ ਫਾਰਮੂਲਾ ਤੁਹਾਡੇ ਕੋਲੇ ਮੇਰਾ ਕੋਲ ਲਿਖਿਆ ਸੀਗਾ ਆਈ ਇਕੁਅਲ ਟੂ ਆਈ ਨੋਟ ਸਾਈਨ ਮੀਟਰ ਡੀ ਇਹ ਇਨਸਟੈਂਟੇਨੀਅਸ ਵੈਲਿਊ ਆ ਐਨੀ ਟਾਈਮ ਤੇ ਆ ਕੀ ਹੈ ਫਿਰ ਆਪਾਂ ਕਹਿੰਦੂ ਪੀਕ ਵੈਲਿਊ ਹੋਗੀ ਤੇ 100 ਪਾਈ ਕਾ ਦੀ ਵੈਲਿਊ ਆ ਅਮਰੀਕਾ ਦੀ ਤਾਂ ਇਸ ਫਾਰਮੂਲਾ ਯੂਜ਼ ਕਰਕੇ ਆਪਾਂ ਆਈ ਨੋਟ ਦੀ ਵੈਲਿਊ ਵੀ ਕੱਢ ਸਕਦੇ ਹਾਂ ਤੇ ਅਮਰੀਕਾ ਦੀ ਵੀ ਕੱਢ ਸਕਦੇ ਪਰ ਆਪਾਂ ਰੂਟ ਮੀਨ ਦੀ ਨਹੀਂ ਹੈਗੀ ਡਾਇਰੈਕਟਲੀ ਦੱਸ ਸਕਦੇ ਉਹ ਆਪਾਂ ਕੱਢਦੀ ਬਣੀਆਂ ਫਾਰਮੂਲਾ ਯੂਜ਼ ਕਰਦੇ ਤਾਂ ਪਹਿਲਾਂ ਆਪਾਂ ਕੀ ਕਰਨਾ ਆਈ ਨੋਟ ਕੱਢਦੇ ਕਿੰਨਾ ਆਈ ਵੈਲਿਊ ਕਿੰਨਾ ਗਿਆ ਆਈ ਨੋਟ 2 ਐਂਪੀਅਰ ਆ ਗਿਆ ਪਰ ਆਪਾਂ ਨੂੰ ਆਰਐਸ ਚਾਹੀਦੀ ਆ ਤਾਂ ਹੁਣ ਆਰਐਸ ਵਾਸਤੇ ਫਾਰਮੂਲਾ ਕਿਹੜਾ ਯੂਜ਼ ਕਰੋਗੇ ਕਿਹੜਾ ਫਾਰਮੂਲਾ ਯੂਜ਼ ਕਰੋਗੇ ਆ ਨਹੀਂ ਯੂਜ਼ ਕਰਦੇ ਕਿਉਂਕਿ ਇਹਨੂੰ ਰੂਟ 2 ਨਾਲ ਡਿਵਾਈਡ ਕਰਨਾ ਪੈਣਾ ਆਪਾਂ ਨੂੰ ਆਪਾਂ ਈਜ਼ੀ ਆਪਣੇ ਆਸ ਇਹ ਚ ਆਪਾਂ ਆਰਐਸ ਵੈਲਿਊ ਕੱਢਦੀ ਹੈ ਕਰੰਟ ਦੀ ਤਾਂ ਕਿਵੇਂ ਕਰਾਂਗੇ 2 ਐਂਪੀਅਰ ਆਪਾਂ ਕਹਿੰਦੇ ਆ ਮੈਕਸਿਮਮ ਵੈਲਿਊ ਆ ਇਹ ਪਰ ਤੋਂ ਇਨਟੂ ਮਲਟੀਪਲਾਈ ਕਰਨ ਨਾਲ 0.707 ਕੈਲਕੂਲੇਟ ਕਰਾਂਗੇ ਤਾਂ ਇਹ ਲਗਭਗ ਆ ਜੇ ਉਹਨਾਂ ਲਈ 1414 ਪੁਆਇੰਟ ਕੱਟ ਕੇ ਕਿੰਨੇ ਐਂਪੀਅਰ ਕੀ ਹੈ ਕਰੰਟ ਦੀ ਆਰਐਸ ਵੈਲਿਊ ਤਾਂ ਇਸ ਤਰ੍ਹਾਂ ਕਰੰਟ ਦੀ ਆਰਐਸ ਵੈਲਿਊ ਕੱਢਣੀ ਆਉਣੀ ਚਾਹੀਦੀ ਆ ਠੀਕ ਹੈ ਜੇ ਆਪਾਂ ਨੂੰ ਲੋਡ ਪੈਂਦੀ ਹੈ ਸਿਮਿਲਰ ਸਾਰਾ ਕੁਝ ਐਮਆਈ ਹੋਏਗਾ ਕਿਹਦੇ ਵਾਸਤੇ ਵੋਲਟੇਜ ਦੀ ਆਰਐਸ ਵੈਲਿਊ ਵੀ ਨੋਟ ਬਾਈ ਰੂਟ 2 ਤੇ ਜਾਂ ਫਿਰ ਕੁਆਂਟਾਈਜ਼ ਲੈਣ ਵਾਲੇ ਦਾ 0.707 ਵੀ ਨੋਟ ਇਹ ਦੋਨੋਂ ਰਿਲੇਸ਼ਨ ਆਪਾਂ ਵੋਲਟੇਜ ਵਾਸਤੇ ਵੀ ਅਪਲਾਈ ਕਰ ਸਕਦੇ ਹਾਂ ਵੋਲਟੇਜ ਦੀ ਆਰਐਸ ਵੈਲਿਊ ਕੱਢਣਾ ਪਰ ਇੱਕ ਚੀਜ਼ ਹੁਣ ਹੋਰ ਧਿਆਨ ਦੇਣਾ ਜੀ ਦੇਖੋ ਆਪਾਂ ਕੁਐਸਚਨ ਆਇਆ ਕਹਿਣ ਕਿ ਇੱਕ ਇੰਡਕਟਰ ਆ ਉਹਨੂੰ ਆਪਾਂ ਏਸੀ ਸਪਲਾਈ ਦੇ ਰਹੇ ਹਾਂ ਕੁਐਸਚਨ ਰਹੂਗਾ ਕਿ ਏਸੀ ਸਪਲਾਈ ਆ 50 ਵੋਲਟ ਇੱਕ ਇੰਡਕਟਰ ਆ ਉਹਨੂੰ ਆਪਾਂ 50 ਵੋਲਟ ਦੀ ਸਪਲਾਈ ਦਿੱਤੀ ਆ ਕੁਛ ਨਹੀਂ ਕਿਹਾ ਹੋਰ ਨਾਲ ਆ ਸਟੇਟ ਆਈ ਨਹੀਂ ਆਇਆ ਹੁਣ ਇਹ 50 ਵੋਲਟ ਕਿਹੜੀ ਵੈਲਿਊ ਲਵਾਂਗੇ ਆਪਾਂ ਇਹ ਆਰਐਸ ਵੈਲਿਊ ਲਵਾਂਗੇ ਕਿ ਪੀਕ ਵੈਲਿਊ ਲਵਾਂਗੇ ਆਪਾਂ ਜਾਂ ਇੰਸਟੈਂਟੇਨੀਅਸ ਵੈਲਿਊ ਲਵਾਂਗੇ ਕਿਹੜੀ ਵੈਲਿਊ ਆ ਜਦੋਂ ਆਪਾਂ ਕੁਐਸਚਨ ਆ ਗਿਆ ਕਿ ਆਪਣੇ ਕੋਲੇ ਕੁਛ ਕੀ ਆ ਇੱਕ ਡਿਵਾਈਸ ਆ ਕੋਈ ਵੀ ਕਪੈਸਿਟਰ ਇੰਡਕਟਰ ਤਾਂ ਉਹਨੂੰ 50 ਵੋਲਟ ਸਪਲਾਈ ਦੇ ਰਹੇ ਆਪਾਂ ਏਸੀ ਸਪਲਾਈ ਦੇ ਰਹੇ ਆ ਤੁਸੀਂ ਇਹ 50 ਵੋਲਟ ਨੂੰ ਕੀ ਲੈਣਾ ਸੀ ਉਹਨੂੰ ਇਹਨੂੰ ਲੈਣਾ ਆਰਐਸ ਵੈਲਿਊ ਜਦੋਂ ਕੁਐਸਚਨ ਮੈਂਸ਼ਨ ਆਊਗਾ ਆਪਾਂ ਕਿ 50 ਵੋਲਟ ਸਪਲਾਈ ਦੇ ਰਹੇ ਆ ਤਾਂ 50 ਵੋਲਟ ਕੀ ਹੋਵੇਗਾ ਜੀ ਆਰਐਸ ਠੀਕ ਹੈ ਤਾਂ ਧਿਆਨ ਰੱਖਿਓ ਜੋ ਵੀ ਸਪਲਾਈ ਦਿੰਦੇ ਆ ਤਾਂ ਨਿਊਮੈਰੀਕਲ ਚ ਜਿਹੜਾ ਮੈਂਸ਼ਨ ਹੁੰਦਾ ਕਿ ਇੰਨੇ ਵੋਲਟ ਜਾਂ ਇੰਨੇ ਐਂਪੀਅਰ ਕਰੰਟ ਚੱਲ ਰਿਹਾ ਤਾਂ ਕਿਹੜੀ ਵੈਲਿਊ ਉਹਦੀ ਆਰਐਸ ਵੈਲਿਊ ਤਾਂ ਆਰਐਸ ਵੈਲਿਊ ਆਪਣੇ ਕੋਲ ਕਿੰਨੀ ਹੈ ਫਿਰ ਇੱਥੇ 50 ਵੋਲਟ
ਮੰਨ ਲਓ ਅਮਰੀਕਾ ਚ ਆਪਾਂ ਨੂੰ ਉਹ ਦੂਜੀ ਆ ਗਈ ਪੀਕ ਵੈਲਿਊ ਪੁੱਛ ਲਿਆ ਕਿੰਨੀ ਹੋਈ ਤਾਂ ਪੀਕ ਵੈਲਿਊ ਕਿਵੇਂ ਢਾਗੇ ਆਪਾਂ ਹੁਣ ਫਾਰਮੂਲਾ ਪਾਈ ਯੂਜ਼ ਕਰਾਂਗੇ ਆ ਥੱਲੇ ਆ ਕਿਉਂਕਿ ਆਪਾਂ ਨੂੰ ਆਰਐਸ ਪਤਾ ਵਾ ਕਿਹਦੀ ਆਦੀ ਆ ਪੀਕ ਵੈਲਿਊ ਤਾਂ ਪੀਕ ਵੈਲਿਊ ਲਈ ਰੂਟ 2 ਇੰਟਰ ਕੀ ਆ ਜਾਏਗਾ ਮਲਟੀਪਲਾਈ ਦਾ ਕੀ ਰਿਲੇਸ਼ਨ ਆ ਬੁਲੇ ਰੂਟ 2 ਇੰਟੂ ਆਰਐਸ ਇਕੁਅਲ ਟੂ v0 ਤਾਂ ਹੁਣ ਆਪਾਂ ਆਰਐਸ ਦੀ ਵੈਲਿਊ ਭਰ ਲਾਂਗੇ ਤਾਂ ਤੁਹਾਨੂੰ ਇਹ ਕਦੀ ਆ ਜਾਏਗੀ ਪੀਕ ਦੀ ਵੈਲਿਊ ਆਰਐਸ ਕਿੰਨਾ 50 ਜੇ ਤੈਨੂੰ ਪੁਆਇੰਟ ਆ ਕਰਨਾ ਤਾਂ 50 ਰੂਟ 2 ਵੀ ਲੈ ਸਕਦੇ ਇਸ ਤਾਂ ਇਹ ਪੁਆਇੰਟ ਆ ਕਰਨਾ ਤਾਂ 1 ਪਟ ਰੂਟ 2 ਦੀ ਵੈਲਿਊ ਜਿਹੜੀ ਹੁੰਦੀ ਆ ਪਕੜੇ 1.4 14 ਉੱਟ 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 ਕਰਕੇ ਬਣਦੀ ਪਈ ਆ ਤੋ ਆਪਣੇ ਪੀਕ ਵੈਲਿਊ ਆ ਜਾਏਗੀ ਬੋਲਦੇ ਤਾਂ ਸਿੱਧਾ ਬਹੁਤ ਧਿਆਨ ਰੱਖਣਾ ਕਿ ਗਿਵਨ ਕੀ ਹੈ ਤੇ ਫਾਈਂਡ ਆਊਟ ਕਿਵੇਂ ਕਰਨਾ ਹੈ ਜੇ ਐਮਸੀਕਿਊ ਵਿੱਚ ਆਇਆ ਹੋਵੇ ਗਿਵਨ ਇਨਸਟੈਂਟੇਨੀਅਸ ਵੈਲਿਊ ਦਾ ਇਨਸਟੈਂਟੇਨੀਅਸ ਵੈਲਿਊ ਕੱਢੋ ਇਨਸਟੈਂਟੇਨੀਅਸ ਵੈਲਿਊ ਦਾ ਰਿਲੇਸ਼ਨ ਆਪਾਂ ਨੂੰ ਦਿੱਤਾ ਹੋਇਆ ਹੈ ਕੀ ਮੰਨ ਲਓ ਇੱਥੇ ਦਾ ਫਾਈ ਜਾਂ ਵੋਲਟੇਜ ਕਰ ਦਿਓ v equal to 200 sin omega t ਕਹਿੰਦੇ ਨੇ ਇਨਸਟੈਂਟੇਨੀਅਸ ਵੈਲਿਊ ਕੱਢੋ ਵੈਨ t equal to ਕੋਈ ਵੀ ਸਮਥਿੰਗ ਟਾਈਮ ਦਿੱਤਾ ਹੋਵੇ t ਦੀ ਫਾਰਮ ਚ ਜਿਵੇਂ 3t / 4 ਆ ਜਾਂ ਆਪਾਂ ਕਿਹੜਾ ਹੋਰ ਨੰਬਰ ਲਾਓ ਜੀ 3t / 4 ਹੀ ਰੱਖ ਲਓ ਇਸ ਟਾਈਮ ਤੇ ਪਕੜਨੀ ਦੀ ਵੈਲਿਊ ਕੀ ਆ ਗਈ ਤਾਂ ਕੀ ਕਰਾਂਗੇ ਇਨਸਟੈਂਟੇਨੀਅਸ ਵੈਲਿਊ ਵਾਸਤੇ ਆ ਤਾਂ ਇਨਸਟੈਂਟੇਨੀਅਸ ਓਮੇਗਾ ਦੀ ਵੈਲਿਊ ਕੀ ਪੜਦੇ ਕਰਦੇ ਆਪਾਂ 2 ਪਾਈ ਬਾਈ ਟੀ ਤੇ ਟੀ ਦੀ ਵੈਲਿਊ ਜੋ ਗਿਵਨ ਹੋਈ ਉਹ ਕਰਦੇ ਕੀ ਗਿਵਨ 3t / 4 ਤੇ ਤੁਹਾਡੇ ਕੋਲ ਵੀ ਇਹ ਐਂਗਲ ਬਣ ਜਾਏਗਾ ਜਿਹੜਾ ਸਾਈਨ ਦਾ ਤਾਂ ਇਸ ਐਂਗਲ ਦੀ ਵੈਲਿਊ ਕਿੰਨੀ ਨਿਕਲੇਗੀ ਉਸ ਨਾਲ ਲਾ ਲਓ ਕਿੰਨਾ ਆ ਗਿਆ 1 ਤੇ 2 ਤੇ ਕਿੰਨਾ ਆ ਗਿਆ 3 ਪਾਈ ਬਾਈ 2 ਆ ਗਿਆ ਇਹ ਕੋਈ ਵੀ ਐਂਗਲ ਬਣ ਸਕਦਾ 3 / 2 ਐਸੇ 270 ਹੁੰਦਾ 270 ਸਾਈਨ ਦੀ ਵੈਲਿਊ ਮਾਈਨਸ 1 ਹੁੰਦੀ ਹੈ ਤਾਂ ਅੰਸਰ ਕਿੰਨਾ ਆ ਗਿਆ ਮਾਈਨਸ 200 ਵੋਲਟ ਜੇ ਕੋਈ 120 ਕਰੇ ਐਂਗਲ ਬਣ ਗਿਆ ਉਹਦੀ ਵੈਲਿਊ ਦੀ ਕੱਢ ਲੈਨੇ ਆ ਠੀਕ ਹੈ ਪੈਕੋਮੀਟਰ ਲਗਾ ਕੇ ਤਾਂ ਵੈਲਿਊ ਕੱਢ ਕੇ ਭਰ ਦਿਓ ਤਾਂ ਡੂ ਦਿਸ ਕਰਕੇ ਆਪਾਂ ਨੂੰ ਇਹ ਆ ਜੋ ਕਰੰਟ ਦੀ ਜਾਂ ਵੋਲਟੇਜ ਦੀ ਇਨਸਟੈਂਟੇਨੀਅਸ ਵੈਲਿਊ ਤਾਂ ਇਸ ਤਰ੍ਹਾਂ ਆਪਾਂ ਕੋਈ ਵੀ ਇਨਸਟੈਂਟੇਨੀਅਸ ਜਾਂ ਐਵਰੇਜ ਵੈਲਿਊ ਆਪਾਂ ਕੱਢ ਸਕਦੇ ਹਾਂ ਠੀਕ ਹੈ ਇਹ ਰਿਲੇਸ਼ਨ ਯੂਜ਼ ਕਰੋ ਨੈਕਸਟ ਦੇਖੋ ਇਸ ਤੋਂ ਆਏ ਕੁਐਸਚਨ ਬਹੁਤ ਘੱਟ ਆਏ ਹੋਏ ਇਹਦੇ ਨਾਲ ਦੇ ਐਵਰੇਜ ਵੈਲਿਊ ਜਿਹੜੀ ਐਵਰੇਜ ਵੈਲਿਊ ਹੁੰਦੀ ਹੈ ਕੀ ਹੁੰਦੀ ਹੈ ਕਰੰਟ ਦੀ ਹੁਣ ਤੁਹਾਨੂੰ ਪਤਾ ਕਰੰਟ ਹਾਫ ਸਾਈਕਲ ਵਾਸਤੇ ਪੋਜ਼ਿਟਿਵ ਰਹਿੰਦਾ ਹਾਫ ਸਾਈਕਲ ਵਿੱਚ ਕੀ ਰਹਿੰਦਾ ਡਿਪਰੈਸ਼ਨ ਉਹ ਤੋਂ ਆਪੋਜ਼ਿਟ ਰਹਿੰਦੀ ਹੈ ਤੇ ਜੇ ਤੁਹਾਨੂੰ ਫੁੱਲ ਸਾਈਕਲ ਦੀ ਪੁੱਛਣਗੇ ਐਵਰੇਜ ਵੈਲਿਊ 0 ਤੋਂ t ਦੀ 0 ਤੋਂ t ਤੱਕ ਕਰੰਟ ਦੀ ਕਰਨੀ ਆਪਾਂ ਐਵਰੇਜ ਵੈਲਿਊ ਕਰਨੀ ਆ ਤਾਂ ਹਮੇਸ਼ਾ ਕੀ ਹੋਏਗੀ 0 ਹੋਏਗੀ ਐਵਰੇਜ ਵੈਲਿਊ ਜਿਹੜੀ ਹੋਏਗੀ ਕਿਉਂ 0 ਹੋਏਗੀ ਫੁੱਲ ਸਾਈਕਲ ਦੀ ਕਿਉਂਕਿ ਹਾਫ ਟਾਈਮ ਵਾਸਤੇ ਪੋਜ਼ਿਟਿਵ ਡਾਇਰੈਕਸ਼ਨ ਚੱਲੇ ਕਰੰਟ ਫਿਰ ਹਾਫ ਸਾਈਕਲ ਵਾਸਤੇ ਤੋਂ ਆਪੋਜ਼ਿਟ ਆ ਗਿਆ ਤਾਂ ਫੁੱਲ ਟਾਈਮ ਦੀ ਐਵਰੇਜ ਵੈਲਿਊ ਆਲਵੇਸ ਕੀ ਹੋਏਗੀ 0 ਹੋਏਗੀ ਪਰ ਜੇ ਹੁਣ ਹਾਫ ਟਾਈਮ ਦੀ ਪੁੱਛ ਲਈ 0 ਤੋਂ t / 2 ਤੱਕ ਜੇ ਆਪਾਂ ਪੁੱਛ ਲਿਆ ਹਾਫ ਟਾਈਮ ਦੀ 0 ਤੋਂ t / 2 ਤੱਕ ਤਾਂ ਫਿਰ ਕੀ ਇਹਦੇ ਉਹ ਡੈਫੀਨੇਸ਼ਨ ਕੀ ਹੈ ਦੀ ਐਵਰੇਜ ਵੈਲਿਊ ਦੀ ਹਾਫ ਟਾਈਮ ਤੱਕ ਦੀ 0 ਤੋਂ ਲੈ ਕੇ t / 2 ਇੰਨੇ ਪੋਰਸ਼ਨ ਦੀ ਐਵਰੇਜ ਵੈਲਿਊ ਕੋ ਦੇਖੋ ਇਹਨੂੰ ਐਵਰੇਜ ਵੈਲਿਊ ਬੋਲਦੇ ਹਾਂ ਕਰੰਟ ਦੀ ਤਾਂ ਕਹਿੰਦੇ ਕਦ ਇੱਕ ਹੁੰਦੀ ਹੈ ਐਵਰੇਜ ਵੈਲਿਊ ਜਿਹੜੀ ਐਵਰੇਜ ਵੈਲਿਊ ਆ ਉਹ ਇਕੁਅਲ ਹੋਏਗੀ ਹੁਣ ਫਿਰ ਉਹੀ ਦੋ ਸਰਕਟ ਲਏ ਉਹਨਾਂ ਨੇ ਇੱਕ ਏਸੀ ਸਰਕਟ ਲਿਆ ਇੱਕ ਵਾਰੀ ਕੀਤਾ ਕਿਸੇ ਬਲਬ ਨੂੰ ਜਾਂ ਰੈਜ਼ਿਸਟਰ ਨੂੰ ਏਸੀ ਸਪਲਾਈ ਭੇਜੀ ਦੂਜੀ ਵਾਰੀ ਏਸੀ ਸਰਕਟ ਕੀ ਭੇਜਿਆ ਉਹਨਾਂ ਨੇ ਡੀਸੀ ਸਪਲਾਈ ਦਿੱਤੀ ਜਾਂ ਪਹਿਲਾਂ ਆਪਾਂ ਕੀਤਾ ਸੀ ਤਾਂ ਏਸੀ ਸਪਲਾਈ ਦੇ ਹਾਫ ਟਾਈਮ ਦੇ ਵਿੱਚ ਹੋਈ 0 ਤੋਂ t / 2 ਤੱਕ ਜਿਨ੍ਹਾਂ ਨੇ ਚਾਰਜ ਸੈਂਡ ਕੀਤਾ ਠੀਕ ਹੈ ਉਹਨਾਂ ਹੀ ਚਾਰਜ ਆਪਾਂ ਨੂੰ ਡੀਸੀ ਚ ਸੈਂਡ ਕਰਨ ਵਾਸਤੇ ਜਿਹਨੇ ਕਰੰਟ ਦੀ ਜ਼ਰੂਰਤ ਹੋਏਗੀ ਉਸ ਨੂੰ ਕੀ ਬੋਲਾਂਗੇ ਆਪਾਂ ਦੀ ਐਵਰੇਜ ਵੈਲਿਊ ਜੇ ਉਹ ਚ ਆਪਾਂ ਨੂੰ ਹੀਟ ਪ੍ਰੋਡਿਊਸ ਹੋਇਆ ਸੀਗਾ ਐਵਰੇਜ ਵੈਲਿਊ ਵਿੱਚ ਡੈਫੀਨੇਸ਼ਨ ਕੀ ਲਿਆ ਨੇ ਇੱਕ ਸਰਕਟ ਆ ਦੋਨੋਂ ਸਿਮਿਲਰ ਸਰਕਟ ਆ ਇੱਕ ਨੂੰ ਆਪਾਂ ਡੀਸੀ ਸਪਲਾਈ ਦੇ ਰਹੇ ਆ ਇੱਕ ਨੂੰ ਏਸੀ ਤਾਂ ਜਿਨ੍ਹਾਂ ਨੇ ਕਰੰਟ
नहीं हाफ टाइम दे रहे इस करंट नहीं जिन्ना चार्ज सेंड करता इस सर्किट तो उन्ना ही चार्ज सेंड करने लिए डीसी सर्किट दे बच्चे ना अपन करंट चलाना पड़ा उस करंट की वैल्यू की बोलेंगे पौधी एवरेज वैल्यू तो जो है अपन हीट प्रोड्यूस करती थी हम अपन हीट आगे एवरेज वैल्यू एवरेज वैल्यू पता नहीं हम चाहिए कि हम हीट नहीं चाहिए अपन की चाहिए चार्ज से तो अपन चार्ज करना भी ਤਾਂ ਚਾਰਜ ਨੂੰ ਲੈ ਕੇ ਦੇਖੋ ਹੁੰਦਾ ਵਾ ਕਰੰਟ ਦਾ ਰੇਸ਼ੀਓ ਕਿੰਨਾ ਚਾਰਜ ਦਾ ਪਹਿਲਾਂ ਦੇਖੋ ਹੁੰਦਾ dq / dt ਤੇ ਜੇ ਆਪਾਂ ਚਾਰਜ ਕੱਢਣਾ ਤਾਂ ਉਹ ਕੀ ਆ ਜੀ i / b ਤੇ ਜੇ ਟੋਟਲ ਚਾਰਜ ਕੱਢਣਾ ਦੋਨੋਂ ਸਾਈਡ ਇੰਟੀਗ੍ਰੇਸ਼ਨ ਇਧਰ ਆ ਜਾਊਗਾ q ਇਧਰ i ਦੀ ਵੈਲਿਊ ਹੋਈ i ਨਾਟ sin ਵੇਕਰ t / dt ਤੇ ਲਿਮਿਟ ਧਿਆਨ ਰੱਖਿਓ ਇਸ ਕੀ ਕਰਨੀ ਆ ਆਪਾਂ 0 ਤੋਂ t ਅਨਸਰ 0 ਆ ਜਾਊਗਾ ਬਣਾ ਪਰ ਆਪਾਂ ਲੈਣਾ 0 ਤੋਂ t/2 ठीक है इंटीग्रेशन इधर सब ही है i नॉट कॉमन आ जाएगा 0 तो t/2 sin ओमेगा t आ गया तो sin की डायरेक्ट इंटीग्रेशन यानी कि फार्मूला लाने की होनी पड़ेगा अपन तो sin की डायरेक्ट इंटीग्रेशन की हमने बोले माइनस cos ओमेगा t जो ओमेगा t का डेरिवेटिव ओमेगा लिमिट 0 तो t/2 तो q इक्वल टू नेगेटिव मेगा बाहर आ जाएगा i नॉट भी बाहर आ जाएगा लिमिट cos d पहले तो आ गया अपना ये मेगा के साथ में वही 2π/t कर देना भाई 2π/t * t/2 माइनस जी ये आ गया नेगेटिव i नॉट ओवर ओमेगा t ना t कैंसिल हो गया 2 ना 2 कैंसिल हो गया cos pi की वैल्यू -1 माइनस cos 0 की वैल्यू 1 तो रिलेशन किया गया अपने को ये नेगेटिव पॉजिटिव 2 बन जाएगा तो 2 i नॉट / ओमेगा रिलेशन आ गया अपने को चार्ज की वैल्यू का ठीक है ओमेगा की टर्म चाहिए ओमेगा को ब्रेक करना अपन तो 2π/t लिख सकते हैं ओमेगा ओमेगा लिख दियो 2π/t t ऊपर चला गया ना आ गया 2 ना 2 कट गया i नॉट / pi * t आ गया फड़ा ना पर चार्ज है ना डीसी सर्किट तो डीसी सर्किट है ना चार्ज करना तो सीधे ही i * की लग जाएगा t लग जाएगा i = q / t होता तो q की वैल्यू पाई * t i कितना है ਜਿਹੜਾ ਕਰੰਟ ਆਪਾਂ ਚਲਾ ਰਹੇ ਹਾਂ ਇਸ ਕਰੰਟ ਨੂੰ ਕੀ ਬੋਲਾਂਗੇ ਆਪਾਂ ਡੀਸੀ ਦੇ ਵਿੱਚ ਜਿਹੜਾ ਚੱਲ ਰਿਹਾ ਏਸੀ ਦੀ ਐਵਰੇਜ ਕਰੀ ਤੇ ਟਾਈਮ ਕਿੰਨਾ ਲੈਣਾ ਆਪਾਂ t/2 ਤਾਂ ਇਹ ਨੂੰ ਡੀਸੀ ਦਾ ਜਿਹੜਾ ਚਾਰਜ ਆਪਾਂ ਕੱਢਦੇ ਸੀ ਕਿੰਨਾ ਚੱਲ ਰਿਹਾ ਉਹਨੇ ਏਸੀ ਨੂੰ ਪ੍ਰੋਡਿਊਸ ਹੋਣਾ ਤੁਹਾਨੂੰ ਪਤਾ ਤਾਂ ਉਹ ਕਰ ਦੋ ਕੀ ਆ i ਨਾਟ t ਓਵਰ pi ਇਕੁਅਲ ਟੂ ਐਵਰੇਜ ਵੈਲਿਊ ਇਨਟੂ t/2 t ਕੈਨਸਲ ਕਰਦੇ t ਹੋ ਗਿਆ ਐਵਰੇਜ ਵੈਲਿਊ ਕੀ ਆ ਗਿਆ ਆਪਣੇ ਕੋਲ 2π ਇਨਟੂ i ਨਾਟ ਇਹ ਉਹਦੀ ਐਵਰੇਜ ਵੈਲਿਊ ਆ ਗਈ ਹਾਫ ਸਾਈਕਲ ਦੀ ਫੁੱਲ ਸਾਈਕਲ ਦੀ ਯਾਰ ਕਿਉਂ 0 ਆ ਹਾਫ ਸਾਈਕਲ ਦੀ ਇਹ ਨਹੀਂ ਆਈ ਤੇ ਇਹਦੇ ਵਿੱਚ ਹੀ ਆਪਾਂ ਨੂੰ ਪੁਆਇੰਟ ਐਂਗਲ ਵਗੈਰਾ ਦਾ ਕਿੰਨਾ ਇਹ ਗਾਂ ਵਰਤਿਆ ਨਹੀਂ ਜਾਂਦਾ ਫਾਰਮੂਲੇ ਦੇ ਨਾਲ ਕਿਉਂਕਿ ਗਾਂ ਜਦ ਤੱਕ ਜਿਹੜੇ ਯੂਜ਼ ਕਰਦੇ ਆ ਉਹ ਇਫੈਕਟਿਵ ਵੈਲਿਊ ਨਹੀਂ ਯੂਜ਼ ਕਰਾਂਗੇ ਆਪਾਂ ਨਿਊਮੈਰੀਕਲ ਦੇ ਸਾਰੇ ਚ ਇਹ ਐਜ਼ ਅ ਥੀ 1 ਮਾਰਕਸ ਵਾਸਤੇ ਜਾਂ ਡੈਰੀਵੇਸ਼ਨ ਵਾਸਤੇ ਯਾਦ ਕਰਦੇ ਆ ਇਹਦੀ ਵੈਲਿਊ ਬੋਲੇ ਕਿੰਨੀ ਬਣੀ ਆ 2π/pi ਦੀ 0.636 * i ਵੋਲਟੇਜ ਵੀ ਸੇਮ ਯੂਜ਼ ਕਰ ਸਕਦੇ ਹੋ ਤਾਂ ਬਸ ਆਪ ਮੇਨ ਟਰਮਾ ਯਾਦ ਰੱਖਿਓ ਕਿ ਰੂਟ ਵੀ ਲਵੇਗਾ ਬਾਈ ਰੂਟ ਬਾਈ 2 ਬਣਾ ਰੂਟ 2 ਨਾਲ ਡਿਵਾਈਡ ਕਰਦੇ ਆ ਰੂਟ 2 ਨਾਲ ਇਹਦੇ ਵਿੱਚ 2π ਹੋ ਗਿਆ 2/π ਤਾਂ ਐਵਰੇਜ ਵੈਲਿਊ ਤੋਂ ਵੀ ਘੱਟ ਆ ਰਹੀ ਹੈ ਧਿਆਨ ਰੱਖਿਓ ਜਿਹੜੀ ਆਪਣੀ ਇਫੈਕਟਿਵ ਵੈਲਿਊ ਆਈ ਸੀ ਆਰਐਸ ਉਹ ਜ਼ਿਆਦਾ ਆਈ ਸੀ 0.7 ਆਈ ਸੀ ਕੁਛ ਇਹ 0.6 ਆਉਂਦੀ ਹੈ ਤੇ ਦੋਨੋਂ ਟਰਮਾਂ ਨੂੰ ਮੈਚ ਰੱਖਦੀਆਂ ਠੀਕ ਹੈ ਜਦਤਰ ਇਹਦਾ ਯੂਜ਼ ਹੋਊਗਾ ਅਮਰੀਕਾ ਚ ਆਰਐਸ ਵੈਲਿਊ ਦਾ ਹੋਊਗਾ ਪਰ ਇਹ ਡੈਰੀਵੇਸ਼ਨ ਹੋ ਸਕਦਾ ਆ ਜੇ ਘੱਟ ਜਾਂਦਾ ਪਰ ਮੇ ਵੀ ਆ ਸਕਦਾ ਇਹਦੇ ਦਿਮਾਗ ਚ ਰੱਖੋ ਇਹਦੀਆਂ ਵੈਲਿਊਜ਼ ਯਾਦ ਰੱਖੋ ਹਾਂ ਵੈਲਿਊ ਵੀ ਯਾਦ ਰੱਖਣੀ ਹੈ ਨਾ ਡੈਰੀਵੇਸ਼ਨ ਵੀ ਯਾਦ ਰੱਖਣੀ ਹੈ